सत श्री अकाल देख रहे हो तुसी जस टीवी मैं हां नीलम सैनी हाजिर हां लेके प्रोग्राम गल करनी बनती है नाल मेरे मौजूद ने सीनियर जर्नलिस्ट अरुणदीप अरुणदीप स्वागत है धन्यवाद नीलम अरुणदीप मुद्दे देख लेंदे हां जिन्हां ते अज असी डिस्कशन करांगे मिग 21 विमान मोगा विखे दुर्घटनाग्रस्त हो गया है पायलट दी मौत हो गई है ये कोई पहला मामला नहीं है पहला भी इस तरीके दे मामले सामने आ चुके ने ते मिग 21 दा नाम बहुत ज्यादा चर्चा दे विच भी रहा है पर सरकार सिर्फ दुख जाहिर करदी है इस तो ज्यादा सरकार कभी कोई हल कढ़ने की कोशिश भी नहीं करती कल बठिंडा के एक पिंड दे विच निहंग ने अरदास की कि डेरा सच्चा सौदा दे मुखी राम रहीम नू पेरोल मिल जाए जमानत मिल जाए उसकी रिहाई हो जाए उसकी अरदास इन्नी जल्दी सफल होगी शायद खुद उसने भी नहीं सोचा होना अज सवेरे 6:15 48 घंटे की पेरोल से राम रहीम नू छड्या गया है कारण सी कि उन्होंने माँ की तबीयत खराब सी जिसका जायजा लैण दे लई उसनू भी पेरोल दी गई है कैप्टन साहब ते लगातार विरोधी हमलावर सीगे कि कैप्टन साहब अते कैप्टन दे मंत्री सिर्फ कुर्सी दे पिछे भज रहे ने कोरोना करके लोकां नू पंजाब नू लावारिस छड्ड दित्ता है कैप्टन साहब ने कल कुछ ऐलान किए ने कुछ राहत दी गई है उन्हां बारे भी गल करांगे सब तो पहला मिग 21 हादसे बारे गल करते हैं अरुणदीप पहला मामला नहीं है पायलट की मौके ते ही मौत हो गई है इस तो पहला भी मिग 21 नाल संबंधित इस तरीके दे हादसे सामने आते रहे ने एक सियासी चर्चा का विषय भी मिग 21 हमेशा तो बनिया रहा है नीलम सानू एक गल इहदे विच देखनी पौगी कि मिग 21 नू या मिग श्रेणी के जिन्हें जहाज ने इन्हां नू उड़दे हुए ताबूत कहा जाता है मतलब यह आ कि यह किसी वेले भी क्रैश कर जाते हैं इहदे विच यह मिग 21 तो लैके 29 तक जिन्हें जहाज ने यह जदों क्रैश करते या तो पायलट की मौत होंगी जां कितने बाल बाल बचा हो जाता है इनू लैके सरकार अज तक भी कोई फैसला नहीं लै सकी कि सरकार का इंडियन एयरफोर्स का अरबा रुपया जिहड़ा आ मिग नू लैके लगदा है इहदी मेंटेनेंस ते लगदा है ये फ्लीट नू चलाउण ते लगदा आ ते ये आउट ऑफ ऑर्डर क्यों नहीं किए जाते जब एक पायलट बनाउण ते करोड़ां रुपये खर्च हो जाते हैं किसी भी सरकार के ते वो पायलट अचानक एक दिन मौत दे मुंह ते चले जांदे क्योंकि पता ही नहीं लगता मिग डिग जांदा कदों डिग जांदा हालांकि इस सारे वर्तारे नू एक समझण लई एक फिल्म आ रंग दे बसंत बिल्कुल जे किसी ने रंग दे बसंती फिल्म नहीं देखी तां उहनू देखणी चाहीदी आ उहनू गल समझ लग जूगी वी मिग जहाज क्यों क्रैश करदे ने उस फिल्म दे विच जो दस्सिया गया जां जिहड़ी हकीकत है एक कौड़ी हकीकत आ कि चीज़ां नू ऑपरेशनल रखण दे लई उहदे विच सानूं बहुत सारे साजो समान की जरूरत पैंदी है स्पेयर पार्ट्स की जरूरत पैंदी है इदां तां है नहीं भी जिहड़ी एक चीज़ लै ली मुड़ के उह कदी खराब नहीं होनी वह खराब हुंदी है उहदे पुर्जेयां की लोड़ पैंदी है ते मिग श्रेणी के जिहड़े जहाज ने इन्हां दे पुर्जेयां की खरीदो फरोखत दे विच स्कैम की बो आउंदी है घोटालिया की बो आउंदी है जिहड़ा कि रंग दे बसंती फिल्म च दिखाया गया उहदे विच भी इदां ही एक पायलट की मौत हो जाती है ते फिर उहदा एक जिहड़े दोस्तां दा ग्रुप आ उह दी मौत दा बदला लैंदे ते अखीर उह भी मौत दे मूंह च चले जांदे इस सरकार सिस्टम नाल लड़ाई लैंदे सिस्टम नाल लड़दे होए उह भी मौत दे मूंह च चले जांदे ने ते मसला इह है भी इह जिहड़ी करप्शन आ करप्शन जिहड़ी आ कल्ली मिगां दे विच नहीं है इह हर पासे आ जे इहनूं फ्लीट च पासे कर क्योंकि सरकारां दे पल्ले दा कुछ नहीं है ना जे एक 500-600 करोड़ रुपए का राफेल जिहड़ा मुड़ के 1500 करोड़ रुपए का खर्चिया जाता है लिया जाता है तो फिर नवे जहाज कित्थों आने ते मिग ताही आउट ऑफ ऑर्डर नहीं किए जा रहे इस श्रेणी चो नहीं कटे जा रहे कभी सुखोई का किसी ने सुने भी सुखोई डिग्गया हो वह भी तो इंडियन एयरफोर्स के जिहड़े स्क्वाडन दे विच हैगा आ फिर मिराज साडे स्क्वाडन दे विच हैगा ना कभी मिराज डिग्गया ना कभी ਸੁਖੋਈ ਡਿੱਗਿਆ ਬਿਲਕੁਲ ਤਾਂ ਹੀ ਅਰੰਦੀਪ ਮੈਂ ਕਹਿ ਰਹੀ ਹਾਂ ਕਿ ਮਿਗ 21 ਹਮੇਸ਼ਾ ਤੋਂ ਹੀ ਸਿਆਸਤ ਦੇ ਵਿੱਚ ਚਰਚਾ ਦਾ ਵਿਸ਼ਾ ਵੀ ਬਣਾ ਰਿਹਾ ਹੈ ਮਤਲਬ ਇਹਦੇ ਤੇ ਕੋਈ ਵੀ ਗੂਗਲ ਕਰਕੇ ਦੇਖ ਸਕਦਾ ਵੀ ਹੁਣ ਤੱਕ ਜਦੋਂ ਤੱਕ ਮਿਗ ਸਾਡੇ ਇੰਡੀਅਨ ਸਕੁਆਡਨਸ ਦੇ ਵਿੱਚ ਸ਼ਾਮਲ ਹੋਏ ਨੇ ਇੰਡੀਅਨ 에ਅਰ ਫੋਰਸ ਦਾ ਹਿੱਸਾ ਬਣੇ ਨੇ ਹੁਣ ਤੱਕ ਕਿੰਨੇ ਮਿਗ ਜਿਹੜੇ ਨੇ ਕ੍ਰੈਸ਼ ਹੋ ਚੁੱਕੇ ਨੇ ਤੇ ਇਹਦੇ ਨਾਲ ਕਿੰਨਾ ਜਾਨੀ ਮਾਲੀ ਨੁਕਸਾਨ ਹੋ ਚੁੱਕਾ ਹੈ ਤੇ ਇਹਦੇ ਵਿੱਚ ਕਿੰਨੇ ਪਾਇਲਟਸ ਦੀ ਮੌਤ ਹੋ ਚੁੱਕੀ ਹੈ ਕੋਈ ਵੀ ਗੂਗਲ ਕਰ ਲਵੇ ਉਹਨੂੰ ਇਹ ਝੱਟ ਅੰਕੜਾ ਮਿਲ ਜਾਣਾ ਹੈ ਇਹ ਸਾਡੇ ਮੁਲਕ ਦੀ ਹਾਲਤ ਹੈ ਤੇ ਇਹਦੇ ਤਸਵੀਰ ਦਾ ਜਿਹੜਾ ਪਿਛਲਾ ਪਹਿਲੂ ਆ ਉਹ ਇਹੀ ਆ ਕਿ ਸਾਡਾ ਮੁਲਕ ਦੇ ਵਿੱਚ ਜਿਹੜਾ ਸਿਆਸਤਦਾਨ ਆ ਸਿਰਫ ਸਿਆਸਤ ਕਰਦੇ ਨੇ ਰਾਫੇਲ ਤੇ ਜਦੋਂ ਰੌਲਾ ਪੈਂਦਾ ਆ ਕਿ ਰਾਫੇਲ ਜਿਹੜੇ ਨੇ ਜਿੰਨੇ ਦੀ ਖਰੀਦੇ ਗਏ ਉਹਨੇ ਦੇ ਵਿੱਚ ਇਸ ਤੋਂ ਕਿਤੇ ਵੱਧ ਰਾਫੇਲ ਜਿਹੜੇ ਖਰੀਦੇ ਜਾਣੇ ਸੀਗੇ ਹੋ ਸਕਦਾ
ਵੀ ਜਿੰਨੇ ਕੁ ਰਫੇਲ ਖਰੀਦੇ ਗਏ ਨੇ ਉਸ ਤੋਂ ਕਿਤੇ ਵੱਧ ਰਫੇਲ ਆ ਜਾਂਦੇ ਜੇ ਉਹਦੇ 'ਚ ਕਰਪਸ਼ਨ ਨਾ ਹੁੰਦੀ। ਤੇ ਸਾਡਾ ਸੁਪਰੀਮ ਕੋਰਟ ਨੇ ਵੀ ਜਾਂ ਸਾਡੇ ਕੈਗ ਨੇ ਵੀ ਇਹਦੇ ਤੇ ਕੁਛ ਵੀ ਗੱਲ ਕਰਨ ਤੋਂ ਮਨਾ ਕਰਤਾ, ਜਾਂ ਸਾਡੀਆਂ ਜਿਹੜੀਆਂ ਸੰਵਿਧਾਨਿਕ ਇੰਸਟੀਟਿਊਸ਼ਨਸ ਨੇ ਉਹ ਉਹਨਾਂ ਦੀ ਇਹਦੇ ਤੇ ਪੂਰੀ ਤਰ੍ਹਾਂ ਬੋਲਤੀ ਬੰਦ ਹੋ ਗਈ ਆ। ਕੈਗ ਦਾ ਤਾਂ ਨਾਮ ਜਦੋਂ ਯੂਪੀ ਸਰਕਾਰ ਸੀ ਕੈਗ ਦਾ ਨਾਮ ਬਹੁਤ ਜ਼ਿਆਦਾ ਸਾਹਮਣੇ ਆਇਆ ਸੀ ਕਿ ਇਹ ਘੋਟਾਲਾ ਦੇ ਸਾਹਮਣੇ ਆ ਰਿਹਾ ਹੈ, ਪਰ ਹੁਣ ਤਾਂ ਕੈਗ ਕਿਤੇ ਨਜ਼ਰ ਹੀ ਨਹੀਂ ਆ ਰਿਹਾ। ਕੈਗ ਪੂਰੀ ਤਰ੍ਹਾਂ ਪੰਗੂ ਬਣ ਚੁੱਕੀ ਹੈ। ਕੈਗ ਸੰਸਦ ਦੇ ਵਿੱਚ ਆਪਣੀਆਂ ਐਨੂਅਲ ਆਡਿਟ ਰਿਪੋਰਟਸ ਪੇਸ਼ ਕਰਦੀਆਂ ਇਸ ਮੁਲਕ ਦੀਆਂ, ਪਰ ਹੁਣ ਪਿਛਲੇ ਸਾਲਾਂ ਤੋਂ ਉਹ ਕੁਛ ਵੀ ਇਦਾਂ ਦਾ ਪੇਸ਼ ਕਰਨ ਚ ਸਮਰਥ ਰਹੀ ਆ ਵੀ ਉਹ ਜਿਹਦੇ ਵਿੱਚ ਕੋਈ ਇਦਾਂ ਦਾ ਵਿੱਤੀ ਗੜਬੜੀਆਂ ਵਾਲੀ ਗੱਲ ਸਾਹਮਣੇ ਆਈ ਹੋਵੇ। ਕਿਉਂਕਿ ਕੈਗ ਜਿਹੜਾ ਆ ਉਹ ਕੈਗ ਦੇ ਬਾਰੇ ਚ ਵੀ ਇਹ ਕਿਹਾ ਜਾਣ ਲੱਗ ਪਿਆ ਵੀ ਇੱਕ ਸਾਡੀ ਕੰਸਟੀਟਿਊਸ਼ਨ ਇੰਸਟੀਟਿਊਸ਼ਨ ਆ ਜਿਹੜੀ ਪੰਗੂ ਬਣਾ ਦਿੱਤੀ ਕਿ ਜਿਹਦੇ ਪੱਲੇ ਕੱਖ ਨਹੀਂ ਛੱਡਿਆ। ਸੋ ਇਹ ਇਕੱਲਾ ਕੈਗ ਦਾ ਮਸਲਾ ਨਹੀਂ, ਇਹ ਓਵਰਆਲ ਕਰਪਸ਼ਨ ਦਾ ਮਸਲਾ ਆ। ਮੈਨੂੰ ਕਰਪਸ਼ਨ ਅਸਲ 'ਚ ਇਸ ਮੁਲਕ ਦੇ ਵਿੱਚ ਕਰਪਸ਼ਨ ਇੱਕ ਬਹੁਤ ਵੱਡਾ ਮਸਲਾ ਆ। ਹਰ ਇੰਸਟੀਟਿਊਸ਼ਨ ਦੇ ਵਿੱਚ, ਹਰ ਅਦਾਰੇ ਦੇ ਵਿੱਚ ਕਰਪਟ ਲੋਕਾਂ ਦੀ ਭਰਮਾਰ ਹੈ। ਕਿਸੇ ਸਰਕਾਰੀ ਦਫ਼ਤਰ 'ਚ ਚਲ ਜਾਓ, ਕੋਈ ਕੰਮ ਕਰਕੇ ਨਹੀਂ ਰਾਜੀ, ਬਿਨਾਂ ਪੈਸੇ ਤੋਂ ਤੁਹਾਡੀ ਕੋਈ ਫਾਈਲ ਨਹੀਂ ਤੋੜਦੀ, ਕਿਉਂਕਿ ਇਹ ਆਮ ਲੋਕਾਂ ਨੇ ਵੀ ਮੰਨ ਲਿਆ ਇਹੀ ਸਾਡੀ ਹੋਣੀ ਹੈ, ਇਹੋ ਸਾਡਾ ਜੀਵਣਾ ਆ। ਅਤੇ ਕਰਪਸ਼ਨ, ਕੇਜਰੀਵਾਲ ਸਰਕਾਰ ਵੀ ਜੇ ਸੱਤਾ ਦੇ ਵਿੱਚ ਆਈ ਹੈ ਦਿੱਲੀ ਦੇ ਵਿੱਚ, ਉਹ ਕਰਪਸ਼ਨ ਦੇ ਨੂੰ ਮੁੱਦਾ ਬਣਾ ਕੇ ਸੱਤਾ ਦੇ ਵਿੱਚ ਆਈ ਆ, ਪਰ ਕਰਪਸ਼ਨ ਫਿਰ ਵੀ ਨਾ ਦਿੱਲੀ 'ਚ ਖਤਮ ਹੋਈ, ਨਾ ਪੰਜਾਬ 'ਚ, ਨਾ ਨੈਸ਼ਨਲ ਲੈਵਲ ਤੇ ਕਿਤੇ ਹੋਰ। ਇਸੇ ਕਰਕੇ ਇਸੇ ਕਰਪਸ਼ਨ ਦਾ ਇਹ ਨਤੀਜਾ ਕਿ ਸਾਡੇ ਮੁਲਕ ਦੇ ਬਿਹਤਰੀਨ ਪਾਇਲਟ ਜਿਹੜੇ ਦੇਸ਼ ਸੇਵਾ ਕਰ ਰਹੇ ਨੇ, ਸਿਆਸਤਦਾਨਾਂ ਦੀ ਭੈੜੀ ਕਰਪਸ਼ਨ, ਭੈੜੀ ਨੀਤੀ, ਭੈੜੀ ਨੀਅਤ ਉਹਨਾਂ ਦਾ ਸ਼ਿਕਾਰ ਹੋ ਰਹੇ। ਬਿਲਕੁਲ ਬਿਲਕੁਲ ਸਹੀ ਗੱਲ ਹੈ। ਪਾਇਲਟ ਦੀ ਮੌਤ ਕੋਈ ਆਮ ਮੌਤ ਨਹੀਂ ਹੈ, ਬਲਕਿ ਸਿਆਸਤਦਾਨਾਂ ਦੀ ਸਿਆਸਤ ਦਾ, ਉਹਨਾਂ ਦੇ ਕਰਪਸ਼ਨ ਦਾ ਇਹ ਸ਼ਿਕਾਰ ਹੋ ਰਹੇ। ਬਿਲਕੁਲ ਅਰੁਣਦੀਪ। ਅਗਲੀ ਖਬਰ ਅਰੁਣਦੀਪ, ਕੱਲ੍ਹ ਬਠਿੰਡਾ ਦੇ ਇੱਕ ਪਿੰਡ ਦੀ ਸੋਸ਼ਲ ਮੀਡੀਆ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਸੀ, ਤੇ ਉਸਦੇ ਵਿੱਚ ਨਿਹੰਗ ਸਿੰਘ ਅਰਦਾਸ ਕਰ ਰਿਹਾ ਸੀ ਕਿ ਡੇਰਾ ਮੁਖੀ ਰਾਮ ਰਹੀਮ ਦੀ ਰਿਹਾਈ ਹੋ ਜਾਵੇ। ਅੱਜ ਸਵੇਰੇ 6:15 48 ਘੰਟੇ ਦੀ ਪੈਰੋਲ ਰਾਮ ਰਹੀਮ ਨੂੰ ਦੇ ਦਿੱਤੀ ਗਈ। ਨੀਲਮ, ਨਿਹੰਗ ਦੀ ਇਹ ਅਰਦਾਸ ਪੂਰੀ ਹੋਈ ਆ, ਨਿਹੰਗ ਦੀ ਅਰਦਾਸ ਨਹੀਂ ਪੂਰੀ ਹੋਈ, ਅਸੀਂ ਇਸ ਗੱਲ ਦੀ ਤਫਸੀਲ ਦੇ ਵਿੱਚ ਨਹੀਂ ਜਾਵਾਂਗੇ, ਕਿਉਂਕਿ ਅਰਦਾਸ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਅਰਦਾਸ ਦੇ ਵਿੱਚ ਕੋਈ ਤਾਕਤ ਤਾਂ ਹੁੰਦੀ ਆ, ਪ੍ਰੇਅਰ ਦੇ ਵਿੱਚ ਕੋਈ ਸ਼ਕਤੀ ਤਾਂ ਹੁੰਦੀ ਆ। ਕੋਈ ਮੰਨੇ, ਕੋਈ ਮੰਨਦਾ, ਕੋਈ ਨਹੀਂ ਮੰਨਦਾ, ਕਿਸੇ ਦਾ ਰੱਬ 'ਚ ਯਕੀਨ ਹੈਗਾ, ਕਿਸੇ ਦਾ ਰੱਬ 'ਚ ਯਕੀਨ ਨਹੀਂ ਹੈਗਾ, ਪਰ ਜਿਹਨਾਂ ਦਾ ਹੈਗਾ ਉਹ ਇਸ ਗੱਲ ਨੂੰ ਬੜੇ ਸ਼ਿੱਦਤ ਨਾਲ ਮੰਨਦੇ ਨੇ। ਜੇ ਨਿਹੰਗ ਨੇ ਕੀਤੀ ਆ ਇਹ ਅਰਦਾਸ, ਹਾਲਾਂਕਿ ਇਹਦਾ ਕੋਈ ਸਿੱਧਾ ਸੰਬੰਧ ਨਹੀਂ ਹੈਗਾ, ਇਹਦਾ ਸਿੱਧਾ ਸੰਬੰਧ ਬਸ ਇੱਕ ਕਹਿਣ ਲਈ ਗੱਲ ਹੈ, ਇਹ ਇੱਕ ਜੁੜ ਗਈ ਗੱਲ, ਹਾਲਾਂਕਿ ਇਦਾਂ ਦੀ ਘਟਨਾਵਾਂ ਦਾ ਕੋਈ ਪਤਾ ਹੁੰਦਾ ਨਹੀਂ, ਪਰ ਜੋ ਨਿਹੰਗ ਦੇ ਨਾਲ ਹੋਊਗਾ, ਜੋ ਉਹਦੀ ਆਲੋਚਨਾ ਹੋ ਰਹੀ ਹੋਊਗੀ, ਜੋ ਉਹਦਾ ਕ੍ਰਿਟੀਸਿਜ਼ਮ ਹੋ ਰਿਹਾ ਹੋਊਗਾ, ਜਾਂ ਜ਼ਮੀਨੀ ਪੱਧਰ ਤੇ ਉਹਨੂੰ ਜੇ ਕੋਈ ਮੁਸ਼ਕਲ ਆ ਰਹੀ ਹੋਊਗੀ, ਉਹ ਜ਼ਮੀਨੀ ਪੱਧਰ ਤੇ ਉਹੀ ਡੀਲ ਕਰ ਰਿਹਾ ਹੋਊਗਾ, ਜਾਂ ਉਹਨੂੰ ਹੋ ਸਕਦਾ ਵੀ ਇਦਾਂ ਦੇ ਬੰਦੇ ਨੂੰ ਕੋਈ ਅਕਾਲ ਤਖ਼ਤ ਤੇ ਤਲਬ ਕਰ ਲਵੇ, ਜਾਂ ਕੋਈ ਉਹਦੇ ਤੇ ਹੋਰ ਜ਼ਮੀਨੀ ਪੱਧਰ ਤੇ ਕੋਈ ਕਾਰਵਾਈ ਕੀਤੀ ਜਾਵੇ, ਉਹ ਵੱਖਰੀ ਗੱਲ ਹੈ। ਪਰ ਰਾਮ ਰਹੀਮ ਨੂੰ 48 ਘੰਟੇ ਦੀ ਕਸਟੋਡੀਅਲ ਜਿਹੜੀ ਪੈਰੋਲ ਮਿਲੀ ਹੈ, ਮਤਲਬ ਇਹ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਰਹੂਗਾ ਉਸ 48 ਘੰਟੇ ਦੇ ਦੌਰਾਨ, ਤੇ ਉਹਦੇ ਵਿੱਚ ਉਹ ਪੂਰੀ ਤਰ੍ਹਾਂ ਪੁਲਿਸ ਦੀ ਛਤਰਛਾਇਆ ਦੇ ਵਿੱਚ ਰਹੂ, ਕਿਤੇ ਉਹਦੀ ਪੁਲਿਸ ਦੀ ਅੱਖ ਤੋਂ ਇੱਧਰ ਉੱਧਰ ਵੀ ਨਹੀਂ ਹੋ ਸਕਦਾ। ਅਸਲ ਦੇ ਵਿੱਚ ਇਹਨੂੰ ਇੱਕ ਦੇਖਣਾ ਪਊਗਾ ਸਾਨੂੰ ਵੀ ਇਹ ਸਿਆਸਤ ਕਿਤੇ ਸਿਆਸਤ ਤੋਂ ਪ੍ਰੇਰਿਤ ਤਾਂ ਨਹੀਂ ਹੈ। ਸਾਨੂੰ ਸਿਰਫ 2-4 ਦਿਨ ਪਿੱਛੇ ਜਾ ਕੇ ਦੇਖਣਾ ਪਊਗਾ, ਰਾਮ ਰਹੀਮ ਦੀ ਪਿਛਲੇ ਦਿਨਾਂ 'ਚ ਅਚਾਨਕ ਸਿਹਤ ਖਰਾਬ ਹੁੰਦੀ ਆ, ਡਾਕਟਰ ਜਾ ਕੇ ਹੋਸਪਿਟਲ 'ਚ ਉਹਦੀ ਜਿਹੜੀ ਆ ਜਾਂਚ ਕਰਦੇ ਨੇ, ਤੇ ਫਿਰ ਅਚਾਨਕ ਕਹਿ ਦਿੱਤਾ ਜਾਂਦਾ ਵੀ ਇਹਨੂੰ ਰੈਫਰ ਕੀਤਾ ਜਾਵੇ ਹੋਸਪਿਟਲ 'ਚ, ਉਹਨੂੰ ਉੱਥੋਂ PGI ਰੈਫਰ ਕੀਤਾ ਜਾਂਦਾ, ਫਿਰ ਇੱਕ ਭਾਰੀ ਪੁਲਿਸ ਬਲ ਦੇ ਨਿਗਰਾਨੀ ਦੇ ਵਿੱਚ PGI ਰੋਹਤਕ ਲੈ ਕੇ ਜਾਇਆ ਜਾਂਦਾ, ਉੱਥੇ ਇੱਕ ਡਾਕਟਰਾਂ ਦਾ 8-9 ਡਾਕਟਰਾਂ ਦਾ ਪੈਨਲ ਬਣਦਾ ਜਿਹੜਾ ਇਹ ਜਾਂਚ ਕਰਦਾ ਆ, ਤੇ ਉਹ ਕਹਿ ਦਿੰਦਾ ਵੀ ਇਹ ਸਭ ਠੀਕ ਹੈ, ਇਹਦੇ ਵਿੱਚ ਕੁਛ ਵੀ ਨਹੀਂ ਗੜਬੜ ਹੈਗੀ, ਤੇ ਫਿਰ ਅਗਲੇ ਦਿਨ ਹੀ ਰਾਮ ਰਹੀਮ ਨੂੰ ਜਿਹੜਾ ਆ ਦੁਬਾਰਾ ਜੇਲ੍ਹ 'ਚ ਲੈ ਆਉਂਦਾ ਜਾਂਦਾ। ਜੇ ਯਾਦ ਹੋਵੇ ਇਸ ਤੋਂ ਪਹਿਲਾਂ ਵੀ 4-6 ਮਹੀਨੇ ਪਹਿਲਾਂ ਵੀ ਅਚਾਨਕ ਇੱਕ ਦਿਨ ਰਾਤ ਨੂੰ ਉਹ ਗੁਰੂਗ੍ਰਾਮ ਦੇ ਮੈਦਾਨਤਾ ਹਸਪਤਾਲ ਦੇ ਵਿੱਚ ਜਾਂਦਾ, ਜਿਹੜਾ ਕਿ ਬਿਲਕੁਲ ਪੂਰੀ ਤਰ੍ਹਾਂ ਇਹ ਗੱਲ ਗੁਪਤ ਰੱਖੀ ਜਾਂਦੀ, ਕਿਉਂਕਿ ਉਦੋਂ ਰਾਮ ਰਹੀਮ ਦੀ ਜਿਹੜੀ ਮਾਤਾ ਆ ਉਹ ਉੱਥੇ ਭਰਤੀ ਸੀਗੀ, ਉਦੋਂ ਵੀ ਉਹ ਪਤਾ ਲੈਣ ਜਾਂਦਾ, ਉਹ ਪੈਰੋਲ ਨਹੀਂ ਸੀ, ਉਹ ਕੀ ਸੀ ਕਿਸੇ ਨੂੰ ਕੁਛ ਨਹੀਂ ਪਤਾ। ਹੁਣ ਫਿਰ 48 ਘੰਟੇ ਦੀ ਪੈਰੋਲ ਮਿਲੀ ਆ, ਗੁਰੂਗ੍ਰਾਮ ਗਿਆ ਰਾਮ ਰਹੀਮ, ਕਿ ਸ਼ਾਇਦ ਉੱਥੇ ਇਹਦੇ 48 ਘੰਟਿਆਂ ਦੇ ਵਿੱਚ ਉਹ ਕਿਹਾ ਜਾ ਰਿਹਾ ਵੀ ਉਹਨੇ ਆਪਣੀ ਮਾਂ ਨੂੰ ਮਿਲਣਾ, ਮਾਂ ਦੀ ਉਹਦੀ ਸਿਹਤ ਨਾਸਾਜ਼ ਹੈ।
ਇਦਾਂ ਦੀਆਂ ਗੱਲਾਂ ਹੋ ਰਹੀਆਂ ਪਰ ਇਹਨੂੰ ਸਿਆਸਤ ਨਾਲ ਜੋੜ ਕੇ ਦੇਖਿਆ ਜਾ ਰਿਹਾ ਪੰਜਾਬ ਦੇ ਵਿੱਚ ਜਿਹੜੀ ਸਿਆਸਤ ਹੈ ਅਗਲੇ ਸਾਲ ਜਿਹੜੀਆਂ ਨੇ ਵਿਧਾਨ ਸਭਾ ਚੋਣਾਂ ਹੋਣ ਜਾ ਰਹੀਆਂ ਨੇ ਲਗਭਗ 7-8 ਮਹੀਨੇ ਰਹਿ ਗਏ ਨੇ ਚੋਣਾਂ ਦੇ ਵਿੱਚ ਇਹਨਾਂ ਚੋਣਾਂ ਦੇ ਵਿੱਚ ਮਾਲਵੇ ਦੀ ਪੂਰੀ ਬੈਲਟ ਦੇ ਵਿੱਚ ਰਾਮ ਰਹੀਮ ਦਾ ਪੂਰਾ ਪ੍ਰਭਾਵ ਆ ਹੋ ਸਕਦਾ ਹੈ ਮੰਨਿਆ ਜਾ ਰਿਹਾ ਵੀ ਭਾਜਪਾ ਜਿਹੜੀ ਆ ਹੁਣ ਰਾਮ ਰਹੀਮ ਨੂੰ ਪੱਠੇ ਪਾ ਰਹੀ ਆ ਉਹਨੂੰ ਪੂਰੀ ਤਰ੍ਹਾਂ ਸ਼ਹਿ ਦੇ ਰਹੀ ਆ ਕਿਤੇ ਉਹਨੂੰ ਕੁਛ ਢਿੱਲਾਂ ਦੇ ਰਹੀ ਆ ਕੁਛ ਉਹਦੇ ਲਈ ਤਾਂ ਕਿ ਜਿਹੜਾ ਇੱਕ ਵੋਟ ਬੈਂਕ ਆ ਕਿਸੇ ਤਰ੍ਹਾਂ ਭਾਜਪਾ ਦੇ ਵਾਲੇ ਪਾਸੇ ਸਰਕਾਇਆ ਜਾ ਸਕੇ ਉਸ ਤੋਂ ਬਿਨਾਂ ਇੱਕ ਹੋਰ ਫੈਕਟਰ ਵੀ ਆ ਜਿਹੜਾ ਕਿਸਾਨ ਅੰਦੋਲਨ ਹੈ ਹਰਿਆਣੇ ਦਾ ਕਿਸਾਨ ਅੰਦੋਲਨ ਪੰਜਾਬ ਦਾ ਕਿਸਾਨ ਅੰਦੋਲਨ ਨੇ ਭਾਜਪਾ ਦੀ ਉੱਥੇ ਵੀ ਫੱਟੇ ਪੋਚ ਕੇ ਰੱਖ ਦਿੱਤੀ ਹਰਿਆਣੇ ਦੇ ਵਿੱਚ ਵੀ ਡੇਰਾ ਮੁਖੀ ਦਾ ਸਹਾਰਾ ਲੈ ਰਹੀ ਹੋਵੇ ਤੇ ਪੰਜਾਬ ਦੇ ਵਿੱਚ ਸਿਆਸੀ ਪੈਰ ਜਮਾਉਣ ਦੇ ਲਈ ਵੀ ਡੇਰਾ ਮੁਖੀ ਨੂੰ ਉਹ ਉਤੋਂ ਲਾਭ ਲੈਣਾ ਹੋਵੇ ਇਸੇ ਕਰਕੇ ਉਹਨੂੰ ਹੁਣ ਥੋੜੀਆਂ ਜਿਹੀਆਂ ਢਿੱਲਾਂ ਦਿੱਤੀਆਂ ਜਾਣੀਆਂ ਸ਼ੁਰੂ ਕੀਤੀਆਂ ਗਈਆਂ ਉਹਨੂੰ ਹੋ ਸਕਦਾ ਵੀ ਆਉਣ ਵਾਲੇ ਦਿਨਾਂ 'ਚ ਉਹਨੂੰ ਕੋਈ ਰੈਗੂਲਰ ਵੀਲ ਮਿਲ ਜਾਵੇ ਜਾਂ ਉਹਦੇ ਬਾਰੇ 'ਚ ਕੋਈ ਹੋਰ ਵੱਡਾ ਫੈਸਲਾ ਹੋ ਜਾਵੇ ਹੋ ਸਕਦਾ ਜਿਵੇਂ ਛੁੱਟੀ ਆਉਂਦੇ ਨੇ ਜੇਲ੍ਹ ਦੇ ਵਿੱਚੋਂ ਬਾਬਾ ਵੀ ਇੱਦਾਂ ਹੀ ਛੁੱਟੀ ਆਉਂਦਾ ਰਹੇ ਇੱਦਾਂ ਦਾ ਵੀ ਕੁਛ ਹੋ ਸਕਦਾ ਕੁਛ ਵੀ ਸੰਭਵ ਹੈਗਾ ਆ ਸੋ ਇਹ ਸਿਆਸਤ ਆ ਤੇ ਇਹ ਸਾਡਾ ਇੱਕ ਸਿਸਟਮ ਆ ਜਿਹਦੇ ਵਿੱਚ ਫਾਇਦਿਆਂ ਦੇ ਲਈ ਮੁਫਾਦਾਂ ਦੇ ਲਈ ਕੁਛ ਵੀ ਕੀਤਾ ਜਾ ਸਕਦਾ ਬਿਲਕੁਲ ਜੇ ਕੈਪਟਨ ਸਾਹਿਬ ਰਾਧਾ ਸਵਾਮੀ ਡੇਰੇ ਦੀ ਸ਼ਰਨ ਦੇ ਵਿੱਚ ਜਾ ਸਕਦੇ ਨੇ ਤਾਂ ਫਿਰ ਬੀਜੇਪੀ ਲਈ ਵੀ ਡੇਰਾ ਮੁਖੀ ਸ਼ਰਨ ਦੇ ਵਿੱਚ ਜਾਣਾ ਸਾਰੇ ਪੰਜਾਬ ਦੇ ਸਿਆਸਤਦਾਨ ਇੱਕ ਮਹੱਲਾ ਛਾਪ ਬਾਬੇ ਤੋਂ ਲੈ ਕੇ ਇੱਕ ਹਾਈ ਪ੍ਰੋਫਾਈਲ ਬਾਬੇ ਤੱਕ ਸਾਰਿਆਂ ਦੀ ਸ਼ਰਨ 'ਚ ਜਾਂਦੇ ਨੇ ਤੇ ਉਹਨਾਂ ਦੇ ਮੋਹਰੇ ਪੂਰੀ ਤਰ੍ਹਾਂ ਨਤਮਸਤਕ ਹੁੰਦੇ ਨੇ ਕਿਉਂਕਿ ਉਹਨਾਂ ਨੂੰ ਲੱਗਦਾ ਵੀ ਇਸ ਸਾਧ ਦੇ ਮਗਰ 10-20-50-100-200-500 ਵੋਟ ਹੈਗੀ ਆ ਜੇ ਅਸੀਂ ਝੁੱਕ ਕੇ ਕਰੀਏ ਨਾ ਫੋਟੋ ਕਰਾ ਲਵਾਂਗੇ ਤੇ ਇਹਦੇ ਸ਼ਰਧਾਲੂ ਤਾਂ ਸਾਨੂੰ ਵੋਟ ਪਾਉਣਗੇ ਬਿਲਕੁਲ ਕੈਪਟਨ ਸਾਹਿਬ ਦੀ ਗੱਲ ਕਰਦੇ ਹਾਂ ਕੈਪਟਨ ਸਾਹਿਬ ਨੂੰ ਵਿਰੋਧੀ ਲਗਾਤਾਰ ਲਤਾੜ ਰਹੇ ਸੀ ਨਿਸ਼ਾਨੇ ਵਿੰਨ ਰਹੇ ਸੀ ਕਿ ਕੈਪਟਨ ਅਤੇ ਕੈਪਟਨ ਦੇ ਮੰਤਰੀ ਸਿਰਫ ਕੁਰਸੀ ਪਿੱਛੇ ਭੱਜ ਰਹੇ ਨੇ ਪੰਜਾਬ ਨੂੰ ਉਹਨਾਂ ਨੇ ਲਵਾਰਿਸ ਛੱਡ ਦਿੱਤਾ ਜਦਕਿ ਕੋਰੋਨਾ ਮਹਾਮਾਰੀ ਨਾਲ ਕਿਵੇਂ ਨਜਿੱਠਣਾ ਹੈ ਇਸ ਤੇ ਸਭ ਤੋਂ ਜ਼ਿਆਦਾ ਧਿਆਨ ਦਿੱਤੇ ਜਾਣ ਦੀ ਇਸ ਵਕਤ ਲੋੜ ਸੀ ਕੈਪਟਨ ਸਾਹਿਬ ਫੋਰਮ 'ਚ ਆ ਗਏ ਨੇ ਕੈਪਟਨ ਸਾਹਿਬ ਨੇ ਬੀਤੇ ਦਿਨ ਕੁਛ ਐਲਾਨ ਕੀਤੇ ਨੇ ਕਿ ਜੋ ਅਨਾਥ ਹੋਏ ਨੇ ਬੱਚੇ ਇਸ ਕੋਵਿਡ ਦੌਰਾਨ ਜਿਨ੍ਹਾਂ ਦੇ ਮਾਤਾ ਪਿਤਾ ਚੱਲ ਬਸੇ ਨੇ ਉਹਨਾਂ ਨੂੰ 1500-1500 ਰੁਪਏ ਦਿੱਤੇ ਜਾਣਗੇ ਵੈਕਸੀਨ ਨੂੰ ਲੈ ਕੇ ਗਲੋਬਲ ਟੈਂਡਰ ਕੱਢੇ ਜਾਣ ਦੀ ਗੱਲ ਵੀ ਕੈਪਟਨ ਸਾਹਿਬ ਨੇ ਕਹੀ ਇਸ ਤੋਂ ਇਲਾਵਾ ਵੀ ਕਈ ਐਲਾਨ ਕੀਤੇ ਨੇ ਅਰੁਣਜੀਤ ਕਿਵੇਂ ਦੇਖਦੇ ਹੋ ਨੀਲਮ ਕੱਲ ਕੋਵਿਡ ਨੂੰ ਲੈ ਕੇ ਇੱਕ ਰਿਵਿਊ ਮੀਟਿੰਗ ਹੋਈ ਸੀ ਜਿਸ 'ਚ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਕੇ ਤਲਵਾੜ ਜਿਹੜੇ ਸਿਹਤ ਮਾਮਲਿਆਂ ਦੇ ਮਾਰ ਕਮੇਟੀ ਦੇ ਮੁਖੀ ਨੇ DGP ਤੇ ਹੋਰ ਸਾਰੇ ਜਿਹੜੇ ਬਹੁਤ ਸਾਰੇ ਆਲਾ ਅਫਸਰ ਜਿਹੜੇ ਨੇ ਇਸ ਮੀਟਿੰਗ 'ਚ ਹਾਜ਼ਰ ਸੀਗੇ ਇਸ ਕੋਵਿਡ ਰਿਵਿਊ ਮੀਟਿੰਗ ਦੇ ਵਿੱਚ ਪਹਿਲੀ ਗੱਲ ਜਿਹੜੀ ਸਭ ਤੋਂ ਪਹਿਲਾਂ ਕੀਤੀ ਗਈ ਉਹ ਇਹ ਕੀਤੀ ਗਈ ਵੀ ਜਿਹੜਾ ਬਲੈਕ ਫੰਗਸ ਆ ਉਹਨੂੰ ਮਹਾਂਮਾਰੀ ਉਹਨੂੰ ਵੀ ਮਹਾਂਮਾਰੀ ਐਲਾਨ ਦਿੱਤਾ ਗਿਆ ਜਿੱਦਾਂ ਹੀ ਜਿੱਦਾਂ ਕਰੋਨਾ ਇੱਕ ਮਹਾਂਮਾਰੀ ਆ ਬਲੈਕ ਫੰਗਸ ਦੇ ਮਾਮਲੇ ਤੇਜ਼ੀ ਨਾਲ ਪੰਜਾਬ ਦੇ ਵਿੱਚ ਵੱਧ ਰਹੇ ਨੇ ਲੁਧਿਆਣਾ ਤੋਂ PGI ਤੋਂ ਫਿਰ ਅੰਮ੍ਰਿਤਸਰ ਤੇ ਹੋਰ ਸ਼ਹਿਰਾਂ ਦੇ ਵਿੱਚ ਵੀ ਇਹਨਾਂ ਦਾ ਫੈਲਾਅ ਹੋ ਰਿਹਾ ਤੇ ਖਾਸ ਤੌਰ ਤੇ ਕਰੋਨਾ ਮਰੀਜ਼ਾਂ ਦੇ ਵਿੱਚ ਹੋ ਰਿਹਾ ਮੰਨਿਆ ਜਾ ਰਿਹਾ ਵੀ ਜਿਹੜੇ ਸਟੀਰੋਇਡ ਦਿੱਤੇ ਜਾ ਰਹੇ ਨੇ ਕਰੋਨਾ ਮਰੀਜ਼ਾਂ ਨੂੰ ਉਹਦਾ ਇੱਕ ਅਸਰ ਹੈ ਜਿਹਦੇ ਕਰਕੇ ਬਲੈਕ ਫੰਗਸ ਹੋ ਰਹੀ ਹੈ ਬਾਕੀ ਇੱਕ ਹੋਰ ਵੀ ਇੱਕ ਖਦਸ਼ੇ ਪ੍ਰਗਟ ਕੀਤੇ ਜਾ ਰਹੇ ਇਹ ਹਾਲੇ ਪੁਸ਼ਟ ਨਹੀਂ ਹੈ ਵੀ ਜਿਹੜੀ ਇੰਡਸਟਰੀਅਲ ਆਕਸੀਜਨ ਆ ਉਹ ਮਰੀਜ਼ਾਂ ਨੂੰ ਚੜਾਈ ਗਈ ਹੈ ਉਹ ਵੀ ਇੱਕ ਫੈਕਟਰ ਰਿਹਾ ਹੈ ਉਹ ਇੰਡਸਟਰੀਅਲ ਆਕਸੀਜਨ ਤੇ ਮੈਡੀਕਲ ਆਕਸੀਜਨ ਦੇ ਵਿੱਚ ਫਰਕ ਆ ਉਹ ਗੱਲ ਉਹ ਹਾਲੇ ਉਹ ਜਾਂਚ ਦਾ ਵਿਸ਼ਾ ਵੀ ਵਾਕਈ ਇਹ ਇਦਾਂ ਹੋਇਆ ਜਾਂ ਨਹੀਂ ਹੋਇਆ ਕਿਉਂਕਿ ਸੋਚਣ ਵਾਲੀ ਗੱਲ ਤਾਂ ਹੁੰਦੀ ਹੈ ਕੋਰੋਨਾ ਪੂਰੀ ਦੁਨੀਆ ਦੇ ਦੇਸ਼ਾਂ ਦੇ ਵਿੱਚ ਫੈਲਿਆ ਹੈ ਪਰ ਬਲੈਕ ਫੰਗਸ ਦੇ ਮਾਮਲੇ ਸਿਰਫ ਇੰਡੀਆ ਦੇ ਵਿੱਚ ਸਾਹਮਣੇ ਆ ਰਹੇ ਉਹ ਇਹ ਹਾਲੇ ਜਾਂਚ ਪੜਤਾਲ ਦਾ ਵਿਸ਼ਾ ਹੈ ਵੀ ਆਉਣ ਵਾਲੇ ਸਮੇਂ 'ਚ ਇਹਨੂੰ ਲੈ ਕੇ ਕੀ ਸਰਕਾਰ ਨੀਤੀ ਬਣਾਉਂਦੀ ਆ ਕੀ ਇਹਦੇ ਤੇ ਲੈ ਕੇ ਇਹਨੂੰ ਲੈ ਕੇ ਕੀ ਕਿਹੜੇ ਨਤੀਜੇ ਤੇ ਪਹੁੰਚਦੇ ਆ ਜਾਂ ਇਹਨੂੰ ਲੈ ਕੇ ਕੀ ਗਾਈਡਲਾਈਨਸ ਆਉਂਦੀਆਂ ਨੇ ਰਹੀ ਗੱਲ ਇਹਦੇ ਵਿੱਚ ਮਹਾਮਾਰੀ ਐਲਾਨ ਦਿੱਤਾ ਗਿਆ ਨਾਲ ਕਿਹਾ ਗਿਆ ਵੀ ਇਹਦੇ 'ਚ ਦਵਾਈਆਂ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ ਜਿਹੜਾ ਸਟਾਫ ਹੈ ਮੈਡੀਕਲ ਸਟਾਫ ਹੈ ਉਹਨੂੰ ਬਲੈਕ ਫੰਗਸ ਦੇ ਲਈ ਤਿਆਰ ਕੀਤਾ ਜਾਊਗਾ ਉਹਨੂੰ ਟ੍ਰੇਨਡ ਕੀਤਾ ਜਾਊਗਾ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਾ ਆਵੇ ਨਾਲ ਹੀ ਇਹਦੇ ਬਲੈਕ ਫੰਗਸ ਦੇ ਨਾਲ ਹੀ ਕੋਵਿਡ ਦੀ ਤੀਜੀ ਲਹਿਰ ਦੇ ਮੱਦੇਨਜ਼ਰ ਜਿਹਦਾ ਮੰਨਿਆ ਜਾ ਰਿਹਾ ਵੀ ਕਿ ਬੱਚਿਆਂ ਦੇ ਤੇ ਜ਼ਿਆਦਾ ਪ੍ਰਭਾਵ ਪਾਊਗੀ ਅਸਰ ਪਾਊਗੀ ਉਹਦੇ ਲਈ ਮੈਡੀਕਲ ਸਟਾਫ ਦੀ ਟ੍ਰੇਨਿੰਗ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ ਹੈ ਸਰਕਾਰ ਨੇ ਐਲਾਨ ਕੀਤਾ ਵੀ ਇਹਨਾਂ ਨੂੰ ਟ੍ਰੇਨਿੰਗ ਦਾ ਪ੍ਰਬੰਧ ਕੀਤਾ ਜਾਵੇ ਤੇ ਉਹਦੀ ਤੀਜੀ ਲਹਿਰ ਦੀ ਹੁਣ ਤੋਂ ਹੀ ਤਿਆਰੀ ਵਿੱਢੀ ਜਾਵੇ ਇਹਦੇ ਨਾਲ ਹੀ ਸਰਕਾਰ ਨੇ ਇੱਕ ਜਿਹੜਾ ਫੈਸਲਾ ਹੋਰ ਲਿਆ ਆ ਜਾਂ ਇਹ ਕਹ ਲਓ ਵੀ
वैक्सीन की जिहड़ी घाट आ उहनूं दूर करन दा एक फैसला लिया है भी पंजाब सरकार ग्लोबल टेंडर इनवाइट कर रही है जिहदे विच स्पूटनिक वी फाइजर जॉनसन एंड जॉनसन इदां दीआं जिहड़ीआं कौमांतरी जिहड़ीआं वैक्सीन ने उहनां दी दरामद जिहड़ी आ सूबे च करूगी। हुण इह किद्दां ग्लोबल टेंडर इनवाइट कीता जांदा, किद्दां वैक्सीन आऊगी, कौन सप्लाई करूगा, ਇਹ ਹਾਲੇ ਇਹਦੇ ਬਾਰੇ ਕੁਝ ਵੀ ਕਲੈਰਿਟੀ ਨਹੀਂ ਹੈ। ਇਹ ਹਾਲੇ ਕੱਲ੍ਹ ਮੀਟਿੰਗ 'ਚ ਫੈਸਲਾ ਲਿਆ, ਫੈਸਲਿਆਂ ਨੂੰ ਦੀ ਐਗਜ਼ੀਕਿਊਸ਼ਨ ਦੇ ਵਿੱਚ ਬਹੁਤ ਜ਼ਿਆਦਾ ਟਾਈਮ ਲੱਗ ਜਾਂਦਾ ਆ ਤੇ ਉਹ ਅਸਲ ਦੇ ਵਿੱਚ ਗੱਲ ਕਿੱਥੇ ਪਹੁੰਚੂਗੀ ਇਹ ਤਾਂ ਬਾਅਦ ਦੀ ਗੱਲ ਹੈ। ਇਹਦੇ ਨਾਲ ਹੀ ਮੀਟਿੰਗ ਦੇ ਵਿੱਚ ਇੱਕ ਜਿਹੜਾ ਹੋਰ ਅਹਿਮ ਫੈਸਲਾ ਲਿਆ ਗਿਆ ਉਹ ਇਹ ਲਿਆ ਵੀ ਜਿਹੜੇ ਕੋਰੋਨਾ ਦੀ ਵਜ੍ਹਾ ਦੇ ਨਾਲ ਜਿਨ੍ਹਾਂ ਬੱਚਿਆਂ ਦੇ ਮਾਂ ਪੇ ਦੋਨੇ ਮਾਰੇ ਗਏ ਨੇ, ਮੌਤ ਦੇ ਮੂੰਹ 'ਚ ਚਲੇ ਗਏ ਨੇ, ਉਹਨਾਂ ਬੱਚਿਆਂ ਨੂੰ अनाथ जिहड़े हो गए ने उन्हां दे लई 1500 रुपया महीना जिहड़ा आ पेंशन दित्ती जाऊगी ते उन्हां बच्चियां दी सांभ संभाल सरकार करूगी ते उन्हां दी पढ़ाई दा खर्चा सरकार चुकूगी। ये सारा कुछ सरकार ने ऐलान कीता। नाल ही जिहड़ा कोरोना दी वजह दे नाल होर लोक परिवारां दे जी गए ने, जिन्हां दा कम करन वाले जिहड़े जी चले गए ने, उन्हां लई भी 3-3 साल दी जिहड़ी पेंशन दा ऐलान कीता गया, उन्हां नूं भी 1500-1500 रुपया मिलेगा। 3 साल बाद दोबारा रिव्यू होगी। ਇਹ ਮੋਟੇ ਰੂਪ ਦੇ ਵਿੱਚ ਫੈਸਲੇ ਲੈ ਕੇ ਪਰ ਇਹ ਇਸ ਮੀਟਿੰਗ ਦੇ ਵਿੱਚ ਕੈਪਟਨ ਦੇ ਧਿਆਨ ਦੇ ਵਿੱਚ ਇਹ ਮਸਲਾ ਆਇਆ ਸੀ ਕਿ ਜਿਹੜੇ ਪ੍ਰਾਈਵੇਟ ਹਸਪਤਾਲਾਂ ਦੀ ਲੁੱਟ ਦਾ ਮਾਮਲਾ ਵੀ ਆਇਆ ਜਿਹਦੇ ਵਿੱਚ ਕੈਪਟਨ ਨੇ ਨਿਰਦੇਸ਼ ਦਿੱਤੇ ਆ ਵੀ ਪ੍ਰਾਈਵੇਟ ਹਸਪਤਾਲ ਜਿਹੜੇ ਮਰੀਜ਼ਾਂ ਦੀ ਅੰਨੀ ਲੁੱਟ ਕਰ ਰਿਹਾ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਹੁਣ ਇਹ ਇੱਕ ਹਵਾ ਦੇ ਵਿੱਚ ਛੁਰਲੀ ਛੱਡ ਦਿੱਤੀ ਗਈ ਵੀ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਨਜਿੱਠਣ ਚ ਲੱਗੇ ਹੋਏ ਨੇ, ਉਤੋਂ ਬਲੈਕ ਫੰਗਸ ਆ ਗਿਆ, ਉਤੋਂ ਕੇਂਦਰ ਸਰਕਾਰ ਦੀਆਂ 20 ਯੋਜਨਾਵਾਂ ਨੇ ਹੇਠਲੇ ਪੱਧਰ ਤੱਕ ਚੀਜ਼ਾਂ ਨੂੰ ਦਰੁਸਤ ਕਰਨ ਦੇ ਲਈ ਉਹਨਾਂ ਕੋਲ ਤਾਂ ਉਦੇ ਨਹੀਂ ਵੇਲ ਜਿਹਨਾਂ ਜਿਹੜੀ ਸਰਕਾਰ ਕੋਲ ਇੰਨੇ ਸਾਲਾਂ ਦੇ ਵਿੱਚ ਆ ਤਾਕਤ ਦੇ ਬਾਦਸ਼ਾਹ ਨੀ ਸੂਤ ਆਏ ਉਹਨਾਂ ਨੇ ਵੱਡੇ ਠੱਗ ਜਿਹੜੇ ਨੇ ਹਸਪਤਾਲਾਂ ਵਾਲੇ ਜਿਨ੍ਹਾਂ ਦੇ ਕਈ ਕਈ 100 ਕਰੋੜ ਦੇ ਪ੍ਰੋਜੈਕਟ ਨੇ ਉਹ ਇਹਨਾਂ ਕੋਲ ਕਿੱਥੇ ਕਾਬੂ ਹੇਠ ਆ ਜਾਣੇ ਆ। ਸੋ ਇਹ ਇੱਕ ਇਹ ਖਾਮ ਖਿਆਲੀ ਹੈ, ਇਹ ਗੱਲਾਂ ਹੀ ਆ ਕੈਪਟਨ ਹੋਰਾਂ ਦੀਆਂ, ਕਿਉਂਕਿ ਇਹ ਗੱਲਾਂ ਨੂੰ ਜੇ ਅਮਲੀ ਰੂਪ ਦੇਣਾ ਹੋਵੇ ਉਹਦੇ ਲਈ ਇੱਕ ਇੱਛਾ ਸ਼ਕਤੀ ਚਾਹੀਦੀ ਹੈ, ਉਹਦੇ ਲਈ ਵਿਲ ਚਾਹੀਦੀ ਹੈ। ਪਰ ਕਿਉਂਕਿ ਇੱਕ ਬਹੁਤ ਅਸਲ ਚ ਦੋ ਸੈਕਟਰ ਜਿਹੜੇ ਨੇ, ਇੱਕ ਖੁਰਾਕ ਸੈਕਟਰ, ਇੱਕ ਸਿਹਤ ਸੈਕਟਰ, ਇਹ ਦੋ ਇਦਾਂ ਦੇ ਖੇਤਰ ਨੇ ਜਿੱਥੇ ਲੋਕਾਂ ਦੀ ਲੋੜ ਸਾਰੀ ਉਮਰ ਕਦੀ ਨਹੀਂ ਖਤਮ ਹੋ ਸਕਦੀ। ਲੋਕਾਂ ਨੇ ਰੋਟੀ ਵੀ ਖਾਣੀ ਆ, ਲੋਕਾਂ ਨੂੰ ਭੁੱਖ ਵੀ ਲੱਗਦੀ ਆ, ਲੋਕਾਂ ਨੇ ਬਿਮਾਰ ਵੀ ਹੋਣਾ ਹੈ। ਇਸੇ ਕਰਕੇ ਇਹਨਾਂ ਦੋ ਸੈਕਟਰਾਂ ਤੇ ਕਾਰਪੋਰੇਟ ਪੂਰੀ ਤਰ੍ਹਾਂ ਕਾਬਜ਼ ਹੋਣਾ ਚਾਹੁੰਦਾ ਆ। ਪਰ ਕਿਸਾਨ ਜਿਹੜੇ ਨੇ ਖੁਰਾਕ ਸੈਕਟਰ ਦੇ ਵਿੱਚ ਸਰਕਾਰ ਦਾ ਵਿਰੋਧ ਕਰ ਰਹੇ ਨੇ ਵੀ ਸਰਕਾਰਾਂ ਦੇ ਨਾਲ ਮਿਲ ਕੇ ਕਾਰਪੋਰੇਟ ਘਰਾਣੇ ਲੋਕਾਂ ਨੂੰ ਲੁੱਟਣ ਲੱਗੇ ਨੇ, ਪਰ ਫਾਰਮਾ ਸੈਕਟਰ ਦੇ ਵਿੱਚ ਹਾਲੇ ਕੋਈ ਵਿਰੋਧ ਨਹੀਂ ਹੈਗਾ। ਇਸ ਕਰਕੇ ਇਹ ਅੰਨੀ ਲੁੱਟ ਕਰ ਰਹੇ ਨੇ। ਸੋ ਸਾਨੂੰ ਇਹ ਸਬਕ ਇੱਥੋਂ ਸਾਡੇ ਲਈ ਹੈਗਾ ਆ ਕਿ ਜੇ ਕਿਸਾਨ ਵਿਰੋਧ ਕਰ ਰਹੇ ਨੇ ਉਹ ਸਹੀ ਕਰ ਰਹੇ ਨੇ, ਨਹੀਂ ਤਾਂ ਖੁਰਾਕ ਸੈਕਟਰ ਦੇ ਵਿੱਚ ਵੀ ਉਹੀ ਹਾਲ ਹੋਣਾ ਜੋ ਸਿਹਤ ਸੈਕਟਰ ਦੇ ਵਿੱਚ ਹੋਇਆ। ਬਿਲਕੁਲ, ਵੱਡੇ ਵੱਡੇ ਮੌਲਾਂ ਦੇ ਵਿੱਚ ਜਿਵੇਂ ਕਿ ਮੀਮਸ ਵੀ ਬਣ ਰਹੇ ਸੀ ਕਿ ਉਹੀ ਛੱਲੀ 100 ਰੁਪਏ ਦੀ ਪੈਕ ਮਿਲੇਗੀ ਜੋ ਅਸੀਂ ਖੇਤਾਂ 'ਚੋਂ ਆਮ ਪੁੱਟ ਕੇ ਖਾਂਦੇ ਹੁੰਦੇ ਆ। ਸੋ ਦੇਖਣ ਵਾਲੀ ਗੱਲ ਹੋਵੇਗੀ। ਫਿਲਹਾਲ ਕੈਪਟਨ ਨੇ ਜੋ ਰਾਹਤ ਦਿੱਤੀਆਂ ਨੇ, ਜੋ ਐਲਾਨ ਕੀਤੇ ਨੇ, ਕਦੋਂ ਤੱਕ ਇਹ ਸਾਕਾਰ ਰੂਪ ਦੇ ਵਿੱਚ ਸਾਹਮਣੇ ਆਉਂਦੇ ਨੇ ਇਹ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਜਿਵੇਂ ਕਿ ਤੁਸੀਂ ਕਿਹਾ ਕਿ ਫੈਸਲੇ ਲੈਣਾ, ਫੈਸਲੇ ਕਰਨਾ ਬਹੁਤ ਸੌਖਾ ਹੈ, ਪਰ ਫੈਸਲਿਆਂ ਦੀ ਐਗਜ਼ੀਕਿਊਸ਼ਨ ਕਰਨੀ ਬਹੁਤ ਔਖੀ ਹੈ, ਕਿਉਂਕਿ ਟਾਈਮ ਉਹਦੇ ਵਿੱਚ ਉਨਾ ਹੀ ਜ਼ਿਆਦਾ ਲੱਗ ਜਾਂਦਾ। ਫਿਲਹਾਲ ਬਹੁਤ ਬਹੁਤ ਧੰਨਵਾਦ ਅਰੁਣਦੀਪ ਸਾਡੇ ਨਾਲ ਜੁੜਨ ਦੇ ਲਈ। ਸੋ ਅਰੁਣਦੀਪ ਇਹਨਾਂ ਖਬਰਾਂ ਤੇ ਇਹਨਾਂ ਮੁੱਦਿਆਂ ਤੇ ਆਪਣਾ ਨਜ਼ਰੀਆ ਸਾਡੇ ਨਾਲ ਸਾਂਝਾ ਕਰਦੇ ਨੇ। ਜੇਕਰ ਤੁਸੀਂ ਫੀਡਬੈਕ ਦੇਣਾ ਚਾਹੁੰਦੇ ਹੋ, ਰਾਏ ਦੇਣਾ ਚਾਹੁੰਦੇ ਹੋ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਡੇ ਤੱਕ ਪਹੁੰਚਾ ਸਕਦੇ ਹੋ। ਯੂਟਿਊਬ ਤੇ ਸਾਡਾ ਚੈਨਲ ਫੋਲੋ ਕਰਨਾ ਨਾ ਭੁੱਲੋ, ਨਾਲ ਹੀ ਨਾਲ ਫੇਸਬੁੱਕ ਤੇ ਵੀ ਸਾਡਾ ਪੇਜ ਫੋਲੋ ਜ਼ਰੂਰ ਕਰੋ। ਧੰਨਵਾਦ।